ਤਾਂ ਪ੍ਰਕਾਸ਼ ਸਿੰਘ ਜੀ ਬਾਦਲ 5 ਵਾਰ ਮੁੱਖ ਮੰਤਰੀ ਬਣੇ ਕਿਉਂਕਿ ਉਹਨਾਂ ਦਾ ਕਲੀਅਰ ਮੈਸੇਜ ਸੀ ਤੇ ਇੱਕ ਅਸੂਲ ਤੇ ਲੜੇ ਇੱਕ ਪੰਜਾਬ ਵਿੱਚ ਅਮਨ ਸ਼ਾਂਤੀ ਇੱਕ ਭਾਈਚਾਰਕ ਸਾਂਝ ਜਦੋਂ ਜਦੋਂ ਵੀ ਪੰਜਾਬ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਈ ਸਾਡਾ ਮੇਨ ਏਜੰਡਾ ਹੁੰਦਾ ਸੀ ਭਾਈਚਾਰਕ ਸਾਂਝ ਅਮਨ ਸ਼ਾਂਤੀ ਸਾਰੇ ਵਰਗਾਂ ਨੂੰ ਇਕੱਠੇ ਲੈ ਕੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸਰਕਾਰਾਂ ਚਲਾਈਆਂ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਦੋਂ ਕਿਸੇ ਵੀ ਧਰਮ ਦੀ ਕੋਈ ਵੀ ਸ਼ੁਭ ਦਿਹਾੜਾ ਆਉਂਦਾ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਆਪ ਉੱਥੇ ਜਾਂਦੇ ਕਿਉਂਕਿ ਪੰਜਾਬੀ ਬਾ ਨੇਚਰ ਆਪਾਂ ਅਮਨ ਸ਼ਾਂਤੀ ਚਾਹੁੰਦੇ ਹਾਂ ਭਾਈਚਾਰਕ ਸਾਂਝ ਚਾਹੁੰਦੇ ਹਾਂ ਤਾਂ ਹੀ ਉਹ ਪੰਜਾਬ ਤਰੱਕੀ ਹੋ ਸਕਦੀ ਹੈ ਕਿਸਾਨੀ ਪੰਜਾਬ ਦੀ ਜਾਨ ਹੈ ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਜੇ ਤਾਮਿਲਨਾਡੂ ਦਾ ਐਮ ਪੀ ਬੈਠੇ ਹੈ ਨਾਗਾਲੈਂਡ ਤੋਂ ਐਮ ਪੀ ਬੈਠੇ ਹੈ ਕੇਰਲਾ ਤੋਂ ਐਮ ਪੀ ਬੈਠੇ ਹੈ ਮਹਾਰਾਸ਼ਟਰ ਤੋਂ ਐਮ ਪੀ ਬੈਠੇ ਹੈ ਜਿਹੜੀ ਆਪਣੇ ਘਰ ਜਾ ਕੇ ਰੋਟੀ ਖਾਂਦੇ ਹੈ ਚੌਲ ਖਾਂਦੇ ਹੈ ਉਹ ਸਾਰੇ ਪੰਜਾਬ ਦੇ ਗਰੀਬ ਕਿਸਾਨ ਆਪਣੀ ਮਿਹਨਤ ਕਰਕੇ ਪੈਦਾ ਕਰਕੇ ਉਹਨਾਂ ਨੂੰ ਉਗਾਉਂਦੇ ਹੈ ਪਿਛਲੇ ਦਿਨਾਂ ਸੈਂਟਰ ਦੀ ਸਰਕਾਰ ਨੇ 3 ਖੇਤੀ ਆਰਡੀਨੈਂਸ ਲਿਆਂਦੇ ਜਿਨ੍ਹਾਂ ਦਾ ਸਿੱਧਾ ਅਸਰ ਤਕਰੀਬਨ 20 ਮੈਂ ਪੰਜਾਬ ਦੀ ਗੱਲ ਕਰਦਾ ਦੇਸ਼ ਦੇ ਸਾਰੇ ਵੱਡੇ ਸਾਰਿਆਂ ਦੇ ਹੋਣਾ ਮੈਂ ਪੰਜਾਬ ਦਾ ਮੈਂ ਦੱਸਣਾ ਚਾਹੁੰਦਾ ਤਕਰੀਬਨ ਸਿੱਧਾ ਅਸਰ 20 ਲੱਖ ਕਿਸਾਨਾਂ 'ਤੇ ਘੱਟ ਤੋਂ ਘੱਟ 30 ਤੋਂ 50 ਹਜ਼ਾਰ ਆੜ੍ਹਤੀ ਭਾਈਚਾਰੇ 'ਤੇ ਹੈ ਸਿੱਧਾ ਅਸਰ ਤਕਰੀਬਨ 15-20 ਲੱਖ ਖੇਤ ਮਜ਼ਦੂਰਾਂ 'ਤੇ ਹੈ ਅਤੇ ਜਿਹੜੇ ਮੰਡੀ ਦੇ ਜਿਹੜੇ ਗਰੀਬ ਕੰਮ ਕਰਦੇ ਹੈ ਲੇਬਰ ਕਰਦੇ ਉਹਨਾਂ 'ਤੇ ਹੈ ਕੱਲਿਆਂ ਨਹੀਂ ਜਿਹੜੀਆਂ ਆਮ ਵਪਾਰੀ ਹੈ ਸ਼ਹਿਰ 'ਚ ਜੇ ਕਿਸਾਨ ਮਿਹਨਤ ਕਰਦਾ ਜੇ ਕਿਸਾਨ ਦੀ ਚੰਗੀ ਫਸਲ ਆਉਂਦੀ ਹੈ ਸ਼ਹਿਰਾਂ 'ਚ ਖੁਸ਼ਹਾਲੀ ਆਉਂਦੀ ਹੈ ਕਿਉਂਕਿ ਸ਼ਹਿਰਾਂ ਵਿੱਚ ਉਵੇਂ ਵਪਾਰ ਵੱਧਦਾ ਆਪਣੀ ਜਿਹੜੀ ਖੇਤੀ ਆਪਣੀ ਇਕਨੋਮਿਕਸ ਹੈ ਪੰਜਾਬ ਦੀ ਖੇਤੀ 'ਤੇ ਨਿਰਭਰ ਆਪਣੀ ਬੇਸ ਜਾਨ ਖੇਤੀ ਹੈ ਪਰ ਜਿਹੜੇ ਆਰਡੀਨੈਂਸ ਲਿਆਂਦੇ ਗਏ ਹੈ ਉਸ ਖੇਤੀ 'ਤੇ ਹਮਲਾ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਨੇ ਮੈਂ ਜਿਵੇਂ ਜ਼ਿਕਰ ਕੀਤਾ ਸਾਡੇ ਮਿਨਿਸਟਰ ਨੇ ਕੈਬਨਿਟ ਜਦੋਂ ਸੈਂਟਰੀ ਸਰਕਾਰ ਲੈ ਕੇ ਆਈ ਸੀ ਉੱਥੇ ਟਾਈਮ ਵੀ ਵਿਰੋਧ ਕੀਤਾ ਅਤੇ ਮੈਂ ਪਾਰਲੀਮੈਂਟ 'ਚ ਵੀ ਸਪਸ਼ਟ ਕੀਤਾ ਕਿ ਜਿਹੜੀ ਆ ਸਰਕਾਰ ਸੈਂਟਰ ਦੀ ਸਰਕਾਰ ਜਦੋਂ ਐਕਟ ਲਿਆਉਣ ਤੋਂ ਪਹਿਲੇ ਮੈਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਉਹ ਸਰਕਾਰ ਦਾ ਹਿੱਸਾ ਪਰ ਸਾਨੂੰ ਨਹੀਂ ਪੁੱਛਿਆ ਗਿਆ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਪੰਜਾਬ ਪੂਰੇ ਦੇਸ਼ ਦੀ ਖੇਤੀ ਦਾ ਸੈਂਟਰ ਹੈ ਦਿਲ ਹੈ ਘੱਟ ਤੋਂ ਘੱਟ ਸ਼੍ਰੋਮਣੀ ਅਕਾਲੀ ਦਲ ਨੂੰ ਪੁੱਛਣਾ ਚਾਹੀਦਾ ਹੈ ਚਾਹੀਦਾ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਇੱਕ ਵਰਕਰ ਇੱਕ ਇੱਕ ਲੀਡਰ ਖੇਤੀ ਬਾਰੇ ਸਾਰਾ ਕੁਝ ਜਾਣਦੇ ਆ ਕੀ ਕਮੀਆਂ ਕੀ ਖੁਸ਼ੀਆਂ ਕੀ ਹੋ ਸਕਦਾ ਇਹੋ ਜਿਹੀ ਪਾਰਟੀ ਜਿਹਨੇ ਸਾਰਾ ਜੀਵਨ ਹੀ ਖੇਤੀ ਖੇਤਾਂ ਕਿਸਾਨਾਂ ਵਿੱਚ ਲਾਇਆ ਉਸ ਪਾਰਟੀ ਵੀ ਨੂੰ ਪੁੱਛਿਆ ਗਿਆ ਪਿਛਲੇ 2 ਮਹੀਨੇ ਤੋਂ ਸਾਡੀ ਕੋਸ਼ਿਸ਼ ਸੀ ਕਿ ਸੈਂਟਰ ਦੀ ਸਰਕਾਰ ਜੋ ਭਾਵਨਾ ਪੰਜਾਬ ਦੇ ਕਿਸਾਨ ਦੀਆਂ ਉਹ ਪੰਜਾਬ ਦੇ ਕਿਸਾਨ ਦੀਆਂ ਭਾਵਨਾ ਉਹ ਭਾਵਨਾ ਵਿੱਚ ਬਿੱਲ ਦੇ ਵਿੱਚ ਲਿਆਉਣ ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹਨਾਂ ਨੇ ਧੱਕੇ ਨਾਲ ਪਾਰਲੀਮੈਂਟ 'ਚ ਲਿਆਂਦਾ ਧੱਕੇ ਨਾਲ ਪਾਸ ਕਰਾ ਦਿੱਤਾ ਰਾਜ ਸਭਾ 'ਚ ਜੋ ਹੋਇਆ ਤੁਸੀਂ ਤੁਹਾਨੂੰ ਜਾਣਦੇ ਹੋ ਅਸੀਂ ਉਸੇ ਟਾਈਮ ਸ਼੍ਰੋਮਣੀ ਅਕਾਲੀ ਦਲ ਭਾਵੇਂ ਸਰਕਾਰ ਦਾ ਹਿੱਸਾ ਸੀ ਸਾਡੀ ਮੈਂਬਰ ਪਾਰਲੀਮੈਂਟ ਮਿਨਿਸਟਰ ਹਰਸਿਮਰਤ ਕੌਰ ਬਾਦਲ ਨੇ ਉਸੇ ਟਾਈਮ ਅਸਤੀਫਾ ਦਿੱਤਾ ਅਤੇ ਅਸੀਂ ਉਹ ਸਰਕਾਰ ਤੋਂ ਬਾਹਰ ਆਏ ਉਸੇ ਟਾਈਮ ਮੈਂ ਕਿਹਾ ਸੀ ਕਿ ਨੈਕਸਟ ਫੈਸਲਾ ਅਸੀਂ ਆਪਣੇ ਵਰਕਰਾਂ ਕੋਲ ਜਾ ਕੇ ਵਰਕਰਾਂ ਨੂੰ ਪੁੱਛ ਕੇ ਕਿਸਾਨ ਆਪਣੇ ਜਿਹੜੇ ਸਾਰੇ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਫਿਰ ਅਸੀਂ ਅਗਲਾ ਫੈਸਲਾ ਸਾਡੀ ਕੋਰ ਕਮੇਟੀ ਕਰੂਗੀ ਅਤੇ ਪਿਛਲੇ ਕਈ ਦਿਨਾਂ 'ਚੋਂ ਮੈਂ ਲਗਾਤਾਰ ਪੰਜਾਬ ਦੇ ਵਿੱਚ ਆਪਣੇ ਵਰਕਰ ਸਾਹਿਬਾਨ ਨਾਲ ਮੀਟਿੰਗ ਕੀਤੀ ਸਾਡੀ ਲੀਡਰਸ਼ਿਪ ਨਾਲ ਗੱਲ ਕੀਤੀ ਅਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਬੈਠ ਕੇ ਫੈਸਲਾ ਕੀਤਾ ਕਿ ਜਿਹੜੀ ਸਰਕਾਰ ਸੈਂਟਰ ਦੀ ਸਰਕਾਰ ਜਿਹੜੀ ਐਨ ਡੀ ਏ ਦੀ ਸਰਕਾਰ ਜਿਸ ਨੇ
आ जिहड़े तिन्ने ऑर्डिनेंस लियांदे है जिहड़े अपने पंजाब विरोधी है, सही बने ते देश दे किसानां दे विरोधी है, असीं उस पार्टी दे उस एनडीए दा हिस्सा नहीं हो सकते। दूजी गल जिहड़ी वड्डी गल, असीं पार्लीमेंट च भी मैं कही ते बेनती की कि जम्मू कश्मीर नाल दा सूबा है जिथे जम्मू कश्मीर पंजाबी लोग बोलते हैं, तो मेरी तायद पार्लीमेंट में फरूक अब्दुल्ला जी जो उत्थों दे चीफ मिनिस्टर है उन्होंने बड़ी क्लीयरली कहा कि मैं भी पंजाबी बोलता तो पंजाबी नूं मानता होनी चाहिए है। देखो सेंटर की सरकार ने अंग्रेजी नूं